ਮੇਰੀ ਨਿੱਕੇ ਤਾਰਿਆਂ ਵਰਗੀ ਸਾਰੇ ਵਰਗੀ ਲੱਗਦੀ ਏ ਪਰ ਉਹ ਨਹੀਂ ਸਾਰਿਆਂ ਵਰਗੀ ਰੱਬਾ ਉਹਦੇ ਲੇਖਾਂ ਅੰਦਰ ਗੂੜੀਆਂ ਛਾਵਾਂ ਰੱਖੀ ਰੱਬਾ ਉਹਦੀ ਸੂਰਤ ਲੇਖਾਂ ਕਦੀ ਨਾ ਹਾਰਿਆਂ ਵਰਗੀ ਤੇ ਜਦ ਤੱਕ ਮੇਰੀ ਧੀ ਨੇ ਮੈਨੂੰ ਬਾਬਲ ਕਹਿਣਾ ਸਿੱਖਿਆ ਜਦ ਤੱਕ ਮੇਰੀ ਧੀ ਨੇ ਮੈਨੂੰ ਅੱਬੂ ਕਹਿਣਾ ਸਿੱਖਿਆ ਉਸੇ ਦਿਨ ਤੋਂ ਮੈਂ ਦੁਖੀ ਨੇ ਖੁਸ਼ ਖੁਸ਼ ਰਹਿਣਾ ਸਿੱਖਿਆ ਜਦ ਤੱਕ ਮੇਰੀ ਧੀ ਨੇ ਮੈਨੂੰ ਬਾਬਲ ਕਹਿਣਾ ਸਿੱਖਿਆ ਉਸੇ ਦਿਨ ਤੋਂ ਮੈਂ ਦੁਖੀ ਨੇ ਖੁਸ਼ ਖੁਸ਼ ਰਹਿਣਾ ਸਿੱਖਿਆ ਉਹ ਮੈਂ ਚੁੱਪ ਹੋਵਾਂ ਉਹ ਚੁੱਪ ਹੋਵੇ ਮੈਂ ਹੱਸਾਂ ਤੇ ਹੱਸੇ ਧੀਏ ਕਿਵੇਂ ਬਾਬਲ ਦਾ ਤੂੰ ਦੁੱਖ ਸੁੱਖ ਸਹਿਣਾ ਸਿੱਖੇ ਚਾਰ ਨਸ਼ੇ ਔਰ ਫਿਰ ਪੇਕੀ ਬਸ ਸਿਰਫ ਸ਼ੁਕਵਾ ਸੁਣਾਏਂਗੇ ਜਵਾਬ ਸ਼ੁਕਵਾ ਡਾਢੀ ਗਲਤੀ ਕਰ ਨਹੀਂ ਜਾਂਦਾ ਸਾਰੀ ਬਾਜ਼ੀ ਹਾਰ ਨਹੀਂ ਜਾਂਦਾ ਸੱਚ ਪੁੱਛੋ ਤੇ ਸ਼ਾਦੀ ਕਰਕੇ ਬੰਦਾ ਅੰਦਰੋਂ ਮਰ ਨਹੀਂ ਜਾਂਦਾ ਕੋਈ ਡੈਪਥ ਨਹੀਂ ਜਾਏ ਡਾਢੀ ਗਲਤੀ ਕਰ ਨਹੀਂ ਜਾਂਦਾ ਉਹ ਸਾਰੀ ਬਾਜ਼ੀ ਹਰ ਨਹੀਂ ਜਾਂਦਾ ਸੱਚ ਪੁੱਛੋ ਤੇ ਸ਼ਾਦੀ ਕਰਕੇ ਬੰਦਾ ਅੰਦਰੋਂ ਮਰ ਨਹੀਂ ਜਾਂਦਾ ਤੇ ਅੱਜ ਕੱਲ੍ਹ ਬੇਗਮ ਪੇਕੇ ਗਈ ਏ ਨਹੀਂ ਅਗਲੇ ਪਿਛਲੇ ਪੁੰਨ ਦਿੰਦੀ ਏ ਜਿਸ ਦਿਨ ਛੇਤੀ ਘਰ ਨਹੀਂ ਜਾਂਦਾ ਤੇ ਅੱਜ ਕੱਲ੍ਹ ਬੇਗਮ ਪੇਕੇ ਗਈ ਏ ਫਿਰ ਵੀ ਮੇਰਾ ਡਰ ਨਹੀਂ ਜਾਂਦਾ ਨਹੀਂ ਜੀ ਸ਼ੌਹਰ ਔਰ ਬੇਗਮ ਕੀ ਸ਼ਕਲੇ ਮਿਲਤੀ ਆਖਰੀ ਉਮਰ ਚ ਨਾ ਭੈਣ ਭਰਾ ਜੇ ਲੱਗਣ ਲੱਗ ਪੈਣਾ ਘਰ ਜਾ ਕੇ ਦੇਖਣਾ ਕਿਹਦੀ ਕਿਹਦੀ ਮਿਲਦੀ ਉਹ ਇੱਕ ਮਰਾਸੀ ਨੇ ਨਾ ਅੰਗਰੇਜ਼ ਸਾਹਿਬ ਆਪਣੀ ਬੇਗਮ ਨੂੰ ਕਿਹਾ ਦੋ ਤਿੰਨ ਵਾਰੀ ਮੈਨੂੰ ਰੋਟੀ ਪਕਾ ਦੇ ਮੈਨੂੰ ਬੜੀ ਭੁੱਖ ਲੱਗੀ ਕਹਿੰਦੀ ਮੈਨੂੰ ਵੇਲ ਨਹੀਂ ਆ ਕਹਿੰਦਾ ਵੇਖ ਮੇਰੀ ਭੈਣ ਮੈਨੂੰ ਪਕਾ ਦੇ ਮੌਲਵੀ ਸਾਹਿਬ ਕੋਲ ਗੱਲ ਪਹੁੰਚੀ ਉਹਨੇ ਕਿਹਾ ਸਾਰੇ ਪਿੰਡ ਨੂੰ ਖਾਣਾ ਉਹਨੇ ਸਾਰੇ ਜੱਟਾਂ ਕੋਲ ਸ਼ੇਖਾਂ ਕੋਲ ਮਲਕਾਂ ਕੋਲ ਪੈਸੇ ਮੰਗੇ ਖਾਣਾ ਖਵਾਇਆ ਪਰਾਹੁਣੇ ਖੁੱਲ ਗਏ ਕਹਿੰਦਾ ਭਾਗਵਾਨ ਨੇ ਕਰਜ਼ਾ ਚੌਂਕਾ ਚੜ੍ਹ ਗਿਆ ਨਿੱਕੀ ਜਿਹੀ ਗਲਤੀ ਦੀ ਸਜ਼ਾ ਬੜੀ ਗਈ ਕਹਿੰਦੀ ਪਹਿਲੇ ਸੋਚ ਕੇ ਬੋਲਣਾ ਸੀ ਕਹਿੰਦਾ ਫਿਰ ਛੇੜੇ ਲੱਗੀਏ ਪਿਓ ਨੂੰ ਹੋ ਜਾਣੇ ਕਹਾਂ ਕਿ ਤਫਾ ਹੋ ਗਈ ਮੈਂ ਉਹ ਖਾ ਖਾ ਕੇ ਪਾਏ ਨਿਹਾਈ ਉਹ ਬਰਗਰ ਬਤਾਓ ਤੂੰ ਮੈਂ ਕਿਆ ਕਿਆ ਸੇ ਕਿਆ ਹੋ ਗਈ ਹੈ ਜੋ ਕੌਲਜ ਮੇ ਥੀ ਇੱਕ ਮਾਨੁਸ ਬਿੱਲੀ ਉਹ ਮਾਨੁਸ ਬਿੱਲੀ ਬਲਾ ਹੋ ਗਈ ਹੈ ਸੋਹਣੀ ਭਾਵੇਂ ਸੱਸੀ ਹੋਵੇ ਮੈਨੂੰ ਵੇਖ ਕੇ ਹੱਸੀ ਹੋਵੇ ਸੋਹਣੀ ਭਾਵੇਂ ਸੱਸੀ ਹੋਵੇ ਮੈਨੂੰ ਵੇਖ ਕੇ ਹੱਸੀ ਹੋਵੇ ਔਰ ਸਾਫ ਨਾਲ ਹੋਵੇ ਕੋਕਾ ਕੋਲਾ ਸਾਫ ਨਾਲ ਹੋਵੇ ਕੋਕਾ ਕੋਲਾ ਬਰਗਰ ਦੇਣਾ ਲੱਸੀ ਹੋਵੇ ਔਰ ਬੇਗਮ ਚਾਹੁੰਦੀ ਸ਼ੋਹਰ ਦੇ ਗਈ ਬੱਕਰੇ ਵਾਲੀ ਲੱਸੀ ਹੋਵੇ ਬਹੁਤ ਸ਼ੁਕਰੀਆ ਆਪਕੇ ਬੱਚੋਂ ਕਾ ਬਹੁਤ ਨਵਾਜ਼ਿਸ਼ ਬਹੁਤ ਬਹੁਤ ਥੈਂਕ ਯੂ ਜੈਸੇ ਪਲੇਅਰ ਹਮਾਰੇ ਸਾਰੀ ਦੁਨੀਆ ਵੇਲਾ ਹੋਗੇ ਜੈਸੇ ਪਲੇਅਰ ਹਮਾਰੇ 90 ਪੇ ਇੱਕ ਆਊਟ ਨਹੀਂ ਥਾ 110 ਪੇ ਸਾਰੇ ਔਰ ਇਨਕਾ ਕੌਮੀ ਫਰਜ਼ ਹੈ ਸਬਕਾ ਬੀਚ ਕੀ ਸ਼ੂਟ ਕਰਾਉਣਾ
ان کا قومی فرض ہے سب کا بی بی شوٹ کرانا ان سے آ کر سیکھے کوئی سادہ میچ پہنانا اور فیلڈنگ کا تو کچھ نہ پوچھو حال کیا جو سب نے جیسے ہاتھوں پر سرسوں کا تیل پڑا ہو سب نے جھک کر گیند نہیں پڑتے کہ مہرے ہلا جائے فیلڈنگ ہو رہی جھک کر گیند نہیں پڑتے کہ مہرے ہلنا جائے ڈائیو لگانے سے ڈرتے ہیں گھوٹے چھلنا جائے اور مس فیلڈنگ سے رن دینا بھی ان کی ریت ہو جیسے گیند کو یہ نہیں ہاتھ لگاتے گیند کی ریت ہو جیسے ورنہ اپنی دشمنا دکھائے جاتے تم سے اتنے کبھی کھانے نہ کھلائے جاتے ورنہ اپنی تو تمنا کھائے جاتے روز شاپنگ کبھی میک اپ کبھی ہوٹل جانا ہم سے الفت کے تقاضے نہ نبھائے جاتے بہت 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 ایسے سلسلہ چلتا نا تو اور مزہ آئے گا یہ دو کلچرل شیئر دیکھیے اس میں مزہ کر رہا ہوں ہے یہ سب کہ دیواریں چھوٹی ہوتی تھیں لیکن پردہ ہوتا تھا دیواریں چھوٹی ہوتی تھیں لیکن پردہ ہوتا تھا برگر کی دریافت سے پہلے ایسی مرغہ ہوتا تھا دیواریں چھوٹی ہوتی تھیں لیکن پردہ ہوتا تھا برگر کی دریافت سے پہلے دیسی مرغہ ہوتا تھا اور شکر کرو کہ اپنے شہر میں کالج والج کھل گئے ورنہ کڑیوں ساتھ یہ پڑھنے کا کب سپنا پورا ہوتا تھا کسی مسکرا لگاتے نانے کی جان سے پہلے صرف بھروسہ ہوتا تھا جو دھوتی پہنتے رہے ہو جانتے ہیں کہ اس کو ہر بدل کھینچا تانی کرنی پڑتی تھی اور جو شیر ذہن میں آتے جائیں گے کہ ویخ کے مینو ہاتھ ویخ کے مینو ہس نہ جائے ناول مانگو دس نہ جائے اور تیرے اگے بہ کے چار منگی پر چس نہ جائے ابھی چائے پلائی نہیں ہے آپ سے تیرے اگے بہ کے پیتی چار منگی پر چس نہ جائے میک اپ کر کے ملتی رہی تھی دیکھیے آشک نس نہ جائے مجھے ادھر لگا ایک آشک بیٹھے ہوئے وہ